Good morning, friends. Welcome back to our channel, Gursirat Cheema. Friends, आज है 8 जनवरी ते एंड्स वीडियो देखने तो पहला फटाफट कर दे वीडियो नु लाइक ते साडी चैनल नु सब्सक्राइब जिन्होंने नहीं किया ते बेल आइकन नु प्रेस कर दो जिन्ना थानू साडी न्यू वीडियोस दी नोटिफिकेशन मिलती रहे। चलो वीडियो नु शुरू करिए। मम्मा कर रहे ने इधर ब्रेकफास्ट की तैयारी ते आज मैं काफ़ी लेट उठी हाँ। आज मैं पूरे 10 o'clock ते उठी हाँ क्योंकि आज बहुत ज़्यादा ठंड है। बाहर बाहर इन्नी ज़्यादा फॉग बनी हुई फ्रेंड्स, तुसी खिड़की चो वेख ही सकते हो, कुछ देख नहीं रहा क्लीयरली। बाहर इन्नी फॉग है ना बाहर। तो इधर मम्मा कर रहे ने ब्रेकफास्ट की तैयारी ते आज मैं की बनेगा ब्रेड ऑमलेट। तो मेरा फेवरेट ब्रेकफास्ट है ब्रेड ऑमलेट, मैनू बहुत ही टेस्टी लगता है। तो इधर बन रही है चाह, तो इधर रेडी है साढ़े ब्रैड ब्रैड ऑमलेट बनने वास्ते। तो हम असं तुम मिले थोड़ी देर बाद। बाय बाय फ्रेंड्स, हम साढ़े ब्रैड ऑमलेट हो रहे हैं रेडी तो हो गए ने। फटाफट दो यम्मी यम्मी आ मेरा ते आ फतेह दा। रुक मैं तेरी स्नैपचैट भी पा दा। ओके ते फ्रेंड्स गुरसीरत नूं स्नैपचैट ते भी फॉलो कर लो, उत्थे असीं रिप्लाई करदे आ सारिआं दे। तो स्नैपचैट की आई डी असं स्क्रीन पर मैनशन कर दे पे हाँ सारे, सानू स्नैपचैट पर ही फॉलो जरूर करिए। सुना गाना फतेह शरारता आलू मोटा बालू जी स्टडी चल रही है। राइडिंग गजब मुखासी पेज सीधा करो इधर बहुत सोने हो जाएंगे ना। मैं आजकल नहीं होंगे हुन मैं ब्रेकफास्ट करके कर रही हूं होमवर्क रोज ही कर। ब्रेकफास्ट आज ऐसी कीता है 11 बजे 10:30 बजे कितने बजे आज मैं उठी 10 बजे हां तो ब्रेकफास्ट भी काफी लेट की था। तो हुन पापा जी हुन ऐवे लगदा मैं कि हाले दोपहर हो गई है। टाइम कितना 1:15 हो गया ਹੁਣ ਫਰੂਟ ਟਾਈਮ ਹੋ ਗਿਆ। ਲੰਚ ਵਾਲਾ ਤਾਂ ਕੋਈ ਸੀਨ ਹੀ ਨਹੀਂ ਹੈ ਅੱਜ। ਫਰੈਂਡਸ ਹੁਣ ਪੈਨਸਿਲ ਚਲਾਉਣ ਲੱਗਾ। ਪਤਾ ਨਹੀਂ ਮੈਂ ਨਹੀਂ ਫਤੇ ਉਹ ਮੇਰੀ ਰੇਜ਼ਰ ਲੈ ਗਿਆ। ਫਤੇ ਤੇਰੀ ਮੰਮਾ ਨੇ ਨਾ ਤੇਰੀ ਛੇਲ ਲਵਾ ਵੇਲਾ ਐਡੇ ਪੁੱਠੇ ਕੰਮ ਨੇ ਮੁੰਡੇ ਕੋਲ। ਫਰੂਟ ਖਾ ਲੈ ਇਧਰ ਆ, ਫਰੂਟ ਤੈਨੂੰ ਲੰਘਦਾ ਕੋ ਨਹੀਂ। ਖਾ ਲਿਆ ਚੁੱਪ ਰੇ ਖਾ ਲੈ ਫਤੇ। ਫਰੈਂਡਸ ਹੁਣ ਮੈਂ ਆਪਣਾ ਹਾਲੀਡੇਜ਼ ਹੋਮਵਰਕ ਤੇ ਕਰ ਲਿਆ ਪੰਜਾਬੀ ਦਾ। ਤੇ ਹੁਣ ਮੰਮਾ ਪਾ ਰਹੀ ਨੇ ਸਲਵਾਰ ਚ ਇਲਾਸਟਿਕ ਕਿਉਂਕਿ ਹੁਣ ਅਸੀਂ ਸ਼ੂਟ ਕਰਨ ਲੱਗੇ ਆ ਮੇਰੇ ਤੇ ਦਾਦੀ ਮੰਮਾ ਦੇ ਸੂਟਾਂ ਦਾ। ਬਹੁਤ ਜ਼ਿਆਦਾ ਟਾਈਮ ਬਾਅਦ ਅਸੀਂ ਸ਼ੂਟ ਕਰਨ ਲੱਗੇ ਆ। ਹਾਂਜੀ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਇਸ ਕਰਕੇ ਅਸੀਂ ਸ਼ੂਟ ਨਹੀਂ ਕਰਦੇ। ਤੇ ਅੱਜ ਫਾਈਨਲੀ ਅਸੀਂ ਟਾਈਮ ਕੱਢ ਕੇ ਕਰਨ ਲੱਗੇ ਆ ਸ਼ੂਟ। ਇੱਕ ਦੋ ਸੂਟਾਂ ਦਾ, ਇੱਕ ਦਾਦੀ ਮਾਂ ਦਾ ਤੇ ਇੱਕ ਮੇਰਾ। ਆ ਸੂਟ ਸਾਨੂੰ ਸੈਂਡ ਕੀਤੇ ਨੇ ਖੁਸ਼ੀ ਬੁਟੀਕ ਨੇ ਤੇ ਕਾਫੀ ਹੈਵੀ ਸੂਟ ਨੇ। ਆ ਸਲਵਾਰ ਹੈ ਇਹਦੀ ਤੇ ਉੱਧਰ ਦਾਦੀ ਮਾਂ ਪ੍ਰੈਸ ਕਰ ਰਹੇ ਨੇ ਮੇਰੀ ਤੇ ਦੀ ਸ਼ਰਟ ਵੀ ਤੇ ਵਿਖਾਵਾਂਗੇ ਤੁਹਾਨੂੰ ਥੋੜ੍ਹੀ ਦੇਰ 'ਚ। ਤੇ ਇੱਧਰ ਮੈਂ ਇਲਾਸਟਿਕ ਪਾ ਰਹੇ ਨੇ। ਹੁਣ ਤੁਹਾਨੂੰ ਮਿਲਣਾ ਰੈਡੀ ਹੋ ਕੇ। ਬਾਏ ਬਾਏ ਫਰੈਂਡਸ, ਹੁਣ ਮੈਂ ਹੋ ਗਈ ਹਾਂ ਰੈਡੀ ਸ਼ੂਟ ਵਾਸਤੇ ਤੇ ਦਾਦੀ ਮਾਂ ਸਾਡੇ ਰੈਡੀ ਨੇ। ਦਾਦੀ ਮਾਂ ਕੀ ਕਰਦੇ ਪਏ ਹੋ? ਚਲ ਆ ਜਾਓ ਸਿਰ ਤੇ, ਉਹਦੇ ਜੈਕਟ ਪਾਣੀ ਦੇ ਪਾ ਲਾ, ਉੱਥੇ ਜਾ ਕੇ ਲਾ ਲਾਂਗੇ। ਕੀ ਹੁੰਦਾ ਪਿਆ? ਕੁਛ ਨਹੀਂ। ਤੂੰ ਰਾਂ ਸਕਿਉਰਟੀ ਕਰ ਰਹੀ? ਫਤਿਹ ਨੂੰ ਚੰਗੀ ਤਰ੍ਹਾਂ ਨਾਸਾਂ ਦੇ ਦੀਆਂ ਥੋੜੀ ਮਾਰੀ ਫੜ ਲਿਓ ਜਾ ਦੇਖੋ। ਓਹੋ ਵਿਚਾਰੀ ਨੂੰ ਬੈਠਣ ਨੂੰ ਕੋਈ ਜਗ੍ਹਾ ਨੀ ਮਿਲਦੀ। ਮੇਰਾ ਸੂਟ ਅੱਜ ਹੀ ਵਰਕ ਹੋ ਕੇ ਆ ਗਿਆ। ਮੈਂ ਸੋਚਿਆ ਮੈਂ ਵਲੋਗ ਦੇ ਵਿੱਚ ਇਹਨੂੰ ਐਡ ਕਰ ਦਿੰਦੀ ਹਾਂ, ਮੈਂ ਸ਼ੂਟ ਕਰਦੀ ਵੀ ਸਾਂ। ਤੇ ਉੱਧਰ
ਦੇਖਨੇ ਕੀ ਕਰਦੇ ਕੀ ਪੀ ਰਿਹਾ ਸਾਰੇ ਖਾਣ ਤੇ ਰਿਹਾ ਬਾਹਰ ਚੰਗੀ ਤਰ੍ਹਾਂ ਹੈਡ ਡੋਲ ਨਾਲ ਹੈਂਡ ਵਾਸ਼ ਕਰਦੇ ਕੀ ਜੀ ਬਣਾਉਂਦੇ ਪਿਓ ਪਾਪਾ ਮਰਚੀ ਕੇ ਪਕੌੜੇ ਮਰਚੀ ਆ ਵੇ ਇਧਰ ਬਾਕੀ ਦਾ ਸੀ ਜਦਨੇ ਅਸੀਂ ਸਿਰ ਤੇ ਕੁਕਿੰਗ ਕਰਦੇ ਪਿਆ ਹਾਂ ਦੀ ਦਾਦੀ ਮੰਮਾ ਦੇ ਨਾਲ ਸਿੱਖਰੀ ਚੀਜ਼ਾਂ ਆਜੋ ਗਾਇਸ ਆਪਾਂ ਬਣਾਈ ਅੱਜ ਕੜੀ ਤੇ ਮੈਂ ਬਹੁਤ ਸ਼ਾਨਦਾਰ ਕੜੀ ਬਣਾਣਾ ਉਹਦੀ ਤੁਹਾਨੂੰ ਕਿਸੇ ਵੀ ਕੁਕਿੰਗ ਚੈਨਲ ਤੇ ਜਾ ਕੇ ਉਹਦੇ ਕੋਲੋਂ ਤੁਸੀਂ ਰੈਸਪੀ ਸਿੱਖ ਸਕਦੇ ਹੋ ਬਣਾਈ ਨਹੀਂ ਸਾਰਿਆਂ ਦੀ ਅੱਜ ਤੱਕ ਕੜੀ ਦੀ ਸਾਰੀ ਟਿਪਸ ਲੋਕਾਂ ਨੂੰ ਮੈਂ ਦਿੱਤੀ ਵੱਡੇ ਵੱਡਿਆਂ ਨੂੰ ਬਾਕੀ ਜਿਹਨੇ ਕਰੰਚੀ ਪਕੌੜੇ ਖਾਣੇ ਨੇ ਆਪਾਂ ਬੜੇ ਖਾਦੇ ਨੇ ਮਜ਼ਾ ਆ ਰਿਹਾ ਅੱਜ ਬੈਠੇ ਆ ਪਕੌੜਿਆਂ ਦੇ ਨਾਲ ਹੀ ਇਹ ਬੱਕੜੀ ਵਾਸਤੇ ਬੱਚੇ ਨੇ ਪਰ ਆਪਾਂ ਬਚਨ ਦੇਣਾ ਨਹੀਂ ਮੇਰੇ ਫੋਨ ਨਾਲ ਨਹੀਂ ਜਾਣਾ ਕੁਝ ਵੀ ਨਹੀਂ ਦੇ ਪਾਪਾ ਦਾ ਕੱਲ ਆ ਗਿਆ ਨਿਊ ਆਈਫੋਨ 14 ਪ੍ਰੋ ਤੂੰ ਨਾ ਕੋਈ ਸਰਪ੍ਰਾਈਜ਼ ਰਹਿ ਲੈਂਦੇ ਆ ਪੈਸੇ ਲਾ ਨੂੰ ਮੇਰਾ ਦੇਖ ਨਹੀਂ ਕਰਦਾ ਅਸੀਂ ਸਾਰੇ ਪਿੱਛੇ ਲੱਗਿਆ ਫੋਨ ਲਈਏ ਨਵਾਂ ਪਾਪਾ 1.5 ਲੱਖ ਦਾ ਮੈਂ ਤੁਹਾਡੇ ਲਈ 1.5 ਲੱਖ ਥੋੜੀ ਚੀਜ਼ ਸਾਨੂੰ ਪਤਾ ਨਹੀਂ ਕਿਵੇਂ ਕਮਾਈ ਦੇ ਸਹੀ ਗੱਲ ਬੱਚਿਆਂ ਨੂੰ ਨਾ ਪਤਾ ਹੁੰਦਾ ਵੈਸੇ ਮੇਰਾ ਗਾਇਸ ਬੜੇ ਸਾਲ ਹੋ ਗਏ ਨੇ ਹਨਾ ਮੈਂ 11 ਪ੍ਰੋ ਨਾਲ ਮਨਿੰਦਰ ਕੋਲ ਫੇਰ ਵੀ ਅਪਗ੍ਰੇਡਡ ਸੀ ਇਹਦੇ ਕੋਲ 12 ਪ੍ਰੋ ਲੈ ਦਿੱਤਾ ਸੀ ਨੂੰ ਮੈਂ ਮੇਰਾ ਉਦੋਂ ਨਵਾਂ ਸੀ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਆ ਰੱਖਿਓ ਨਾ ਮੇਰੇ ਵਾਲਾ ਕਾਤੋ ਕਹੇ ਮੈਂ ਲਾਵਾਂ ਤਾਂ ਤੂੰ ਬੜੀ ਜਿਹੀ ਮੈਨੂੰ ਹੁੰਦੇ ਹੋ ਜੇ ਗਿਫਟ ਦੇਣਾ ਚਾਹੀਦਾ ਮੰਮੀ ਦਾ 16 ਪ੍ਰੋ ਐਡਵਾਂਸ ਹੈ ਆ ਗਿਆ 20 ਸਾਲ ਹੋ ਗਏ ਮੰਮੀ ਦੇ ਫੋਨ ਨੂੰ ਨਹੀਂ ਹੁਣ ਨਾ ਮੈਂ ਨਹੀਂ ਤੁਸੀਂ ਆ ਲਿਓ ਜੇ ਤੁਹਾਡੇ ਕੋਲ ਦੇਖ ਜਾਂਦੇ ਨਾ ਤੁਸੀਂ ਕਹਿੰਦੇ ਤੁਹਾਡੇ ਕੋਲ ਦੇਖ ਜਾਂਦੇ ਮੈਂ ਜਿੱਦਣ ਵੀ ਗਾਰਡ ਲਿਆ ਕੇ ਲਿਆਵਾਂਗਾ ਨਾ ਉਹ ਬਸ ਇਹਨਾਂ ਨੇ ਪਤਾ ਨਹੀਂ ਕਿਹੜੇ ਕਿਹੜੇ ਆ ਬਸ 2 ਦਿਨ ਕੱਢਦਾ ਮੇਰਾ ਗਾਰਡ ਫਿਰ ਮੇਰੇ ਫੋਨ ਤੋਂ ਡਿੱਗਦਾ ਬੜਾ ਮੈਂ ਕਹਿੰਨੀ ਤੁਹਾਨੂੰ ਆ ਮੇਰੇ ਵਾਲਾ ਤੁਸੀਂ ਰੱਖ ਲਿਓ ਇੰਨੇ ਪੈਸੇ ਲਾ ਕੇ ਤੈਨੂੰ ਕਿਉਂ ਫੋਨ ਦਵਾਂ ਆਪਣਾ ਗੱਲ ਹੈ ਕੋਈ ਹੈ मर्चा लग गई कैलकुलेशन करता एक रुपए की सारा हिसाब रखना रखना भी चाहिए सियाना बच्चा गुड बेबी ਪਰ ਚਲੋ ਲੈਣਾ ਪੈਣਾ ਹੁਣ ਮੈਂ ਕਈ ਵਾਰ ਨਾ ਮੈਂ ਜਾਣਾ ਕਿਤੇ ਹਨਾ ਕਿਸੇ ਕੋਲ 12 ਹੋ ਗਈ ਕੋਲ 13 14 ਇੱਕ ਓਵਰ ਗੇਮ ਮਤਲਬ 6 ਪੈਨ ਦੀ ਹਨਾ ਪਰ ਥੋੜਾ ਜਿਹਾ ਅਜੀਬ ਜਿਹਾ ਲੱਗਦਾ ਮੈਨੂੰ ਫਿਰ ਮੈਂ ਸੋਚਣਾ ਵੀ ਚੱਲ ਨਹੀਂ ਨਹੀਂ ਇਹ ਮੇਰੇ ਬੁਟੀਕ ਵਾਸਤੇ ਹੋ ਜਾਏਗਾ ਤੇ ਇਹ ਬਾਕੀ ਹਾਂ ਇਹ ਵਾਲਾ ਪਾਪਾ ਜੀ ਤੁਸੀਂ ਨਾ 14 ਮਾਈਗ੍ਰੇਸ਼ਨਸ ਕਰ ਲਓ ਪਾਪਾ ਜੀ ਜਿਹੜਾ 14 ਪ੍ਰੋ ਹੋਏਗਾ ਨਾ ਉਹਦੇ ਪਾਪਾ ਉਹ ਵਾਲਾ ਕਵਰ ਪਵਾਇਓ ਜਿਹਦੇ ਵਿੱਚ ਕੈਮਰੇ ਦਾ ਵੀ ਕਵਰ ਹੁੰਦਾ ਨਾਲ ਹਾਂ ਸਹੀ ਗੱਲ ਹੈ ਕੈਮਰੇ ਸੇਵ ਰਹਿੰਦਾ ਹੈ ਕਵਰ ਲਿਆਓਗੇ ਬਟ ਮੇਰਾ ਯਾਰ ਫਿਰ ਰੋਜ਼ ਤੇ ਟੁੱਟ ਜਾਂਦਾ ਗਾਰਡ ਟੁੱਟਦਾ ਬਾਅਦ ਉਹਦੀ ਕਿਰਪਾ ਹੋਰ ਮੇਰਾ ਤੱਕ ਨਹੀਂ ਟੁੱਟਦਾ ਤੁਸੀਂ ਫੋਨ ਲਿਓ ਮੇਰੇ ਵਾਲਾ ਤੇ ਮੈਨੂੰ ਦਿਓ ਨਾ ਆਜੋ ਰੀਲ ਬਣਾਈਏ ਜੀ ਚਲੋ ਸੇ ਤੇ ਰੀਲ ਬਣਾਈ ਸੀ ਜੀ ਆਜੋ ਤੁਹਾਨੂੰ ਪਾਪਾ ਦਾ ਫੋਨ ਮਿਲਲਾ ਤੂੰ ਟਿਕ ਜਾ ਐਪਲ ਸਟ੍ਰਾਬੇਰੀ ਐਪਲ ਬਨਾਨਾ ਸਟ੍ਰਾਬੇਰੀ ਐਪਲ ਬਨਾਨਾ ਗ੍ਰੇਪਸ ਸਟ੍ਰਾਬੇਰੀ ਐਪਲ ਬਨਾਨਾ ਗ੍ਰੇਪਸ ਮੈਂਗੋ ਸਟ੍ਰਾਬੇਰੀ ਐਪਲ ਬਨਾਨਾ ਗ੍ਰੇਪਸ ਮੈਂਗੋ ਔਰੇਂਜ ਗਲਤ ਬੋਲਦਾ ਠੀਕ ਹੈ ਸਟ੍ਰਾਬੇਰੀ ਐਪਲ ਮੈਂਗੋ ਬਨਾਨਾ ਗ੍ਰੇਪਸ ਮੈਂਗੋ ਆਊਟ ਸਟ੍ਰਾਬੇਰੀ ਐਪਲ ਬਨਾਨਾ ਸਾਰੀ ਆਊਟ ਯਾਰ ਵੈਸੇ ਤੇ ਕਨਫਿਊਜ਼ਨ ਹੈ ਨਹੀਂ ਫਤੇ ਸਹੀ ਬੋਲਣ ਡਿਆ ਹੀ ਯਾਰ ਗਲਤ ਬੋਲਿਆ ਨੇ ਚੱਲ ਅਸੀਂ ਸ਼ੁਰੂ ਕਰ ਤੂੰ ਦੁਬਾਰਾ ਕੀ ਦੁਬਾਰਾ ਹੁਣ ਕਲਰਸ ਕਰੀਏ ਪਿੰਕ ਪਿੰਕ ਬਲੂ ਪਿੰਕ ਬਲੂ ਰੈਡ ਪਿੰਕ ਬਲੂ ਰੈਡ ਔਰੇਂਜ ਪਿੰਕ ਬਲੂ ਰੈਡ ਔਰੇਂਜ ਗ੍ਰੀਨ ਪਿੰਕ ਬਲੂ ਰੈਡ ਔਰੇਂਜ ਗ੍ਰੀਨ ਵਾਇਲਟ ਪਿੰਕ ਬਲੂ ਰੈਡ ਔਰੇਂਜ ਗ੍ਰੀਨ ਵਾਇਲਟ ਬਲੈਕ ਬਸ ਮਤ ਵੇ ਬਸ ਗਿਆ ਪਿੰਕ ਔਰੇਂਜ ਬਲੂ ਨਾ ਚੀਟਿੰਗ ਨਹੀਂ ਕਰਾ ਤੂੰ ਚੀਟਿੰਗ ਕਰ ਰਿਹਾ ਹੂੰ ਰੈਡ ਪਿੰਕ ਬਲੂ ਰੈਡ ਬਸ ਹੁਣ ਤੇ ਮੈਂ ਸਾਰਾ ਕੁਝ ਭੁੱਲ ਗਿਆ ਮੈਨੂੰ ਨਹੀਂ ਕੁਝ ਯਾਦ ਬਲੂ ਰੈਡ ਮੈਨੂੰ ਨਹੀਂ ਯਾਦ ਰਿਹਾ ਕੁਝ ਵੀ ਕਿਹ ਗੇਮਾਂ ਨੇ ਵੈਸੇ ਨਹੀਂ ਵੈਸੇ ਨਾ ਗੇਮਾਂ ਨਾਲ ਮੈਮਰੀ ਬੜੀ ਵਧੀਆ ਰਹਿੰਦੀ ਹੈ ਤੁਹਾਡਾ ਨਾ ਐਕਸਪੀਰੀਅੰਸ ਮਤਲਬ ਹੋ ਜਾਂਦਾ ਨਾ ਤੁਸੀਂ ਵੀ ਤੁਸੀਂ ਉਹ ਚੀਜ਼ ਨੂੰ ਕਿੰਨੇ ਟਾਈਮ ਤੱਕ ਔਰੇਂਜ ਰਿਮੈਂਬਰ ਕਰ ਸਕਦੇ ਹੋ ਬਲੂ ਔਰੇਂਜ ਬਲੂ ਗਲਤ ਬੋਲਣਾ ਵੈਸੇ ਚੱਲ ਛੱਡ ਬਾਕੀ ਕਹਿੰਦੇ ਬੱਚਿਆਂ ਦੀ ਮੈਮਰੀ ਜ਼ਿਆਦਾ ਹੁੰਦੀ ਭਈ ਮੈਂ ਤੇ ਕਨਫਿਊਜ਼ ਇੰਨਾ ਕੋਣ ਕਨਫਿਊਜ਼ ਹੋਇਆ ਫਤਿਹ ਸੇਰ ਤੇ ਮੇਰਾ ਮੈਚ ਬਾਕੀ ਵਲੌਗ ਕੱਲ ਨੂੰ ਬਣਾਵਾਂਗੇ ਕਿ ਵਲੌਗ ਦਾ ਐਂਡ ਕਰ ਦਈਏ ਬਸ ਐਂਡ ਐਂਡ ਕਰ ਦੋ ਵਲੌਗ ਦਾ ਚਲੋ ਸੋਈਏ ਗੁੱਡ ਨਾਈਟ ਗਾਇਸ ਮਿਲਤੇ ਆਪਕੋ ਇੱਕ ਨੈਕਸਟ ਵੀਡੀਓ ਕੇ ਸਾਥ ਤੋ ਉਦੋਂ ਤੱਕ ਲਈ ਕੀਪ ਸਪੋਰਟਿੰਗ ਬਾਏ ਬਾਏ ਲਵ ਯੂ ਟੇਕ ਕੇਅਰ ਠੰਡ ਤੋਂ ਸਾਰੇ ਬਚ ਕੇ ਰਹੋ ਠੰਡ ਬੜੀ ਜ਼ਿਆਦਾ ਖਜੂਰਾਂ ਖਾਓ ਦੁੱਧ ਗਰਮ ਪੀਓ ਨਾਲ ਚਵਨਪਰਾ ਜ਼ਰੂਰ ਖਾਓ ਬੱਚਿਆਂ ਦੀ ਇਮਿਊਨਿਟੀ ਵੱਧਦੀ ਹੈ ਬੱਚਿਆਂ ਦੀ ਖਾਸ ਕਰੇ ਬੱਚਿਆਂ ਨੂੰ ਜ਼ਰੂਰ ਖਾਣਾ ਚਾਹੀਦਾ ਤੇ ਤੁਸੀਂ ਬਾਦਾਮ ਨਹੀਂ ਖਾਂਦੇ ਸਾਡੇ ਬੱਚੇ ਤੇ ਸਾਰੇ ਨੂੰ ਖਾਣ ਦੇ ਫਤਿਹ ਖਾ ਕੇ ਬਤਾ ਬਾਏ ਬਾਏ ਟੇਕ ਕੇਅਰ ਗਾਇਸ ਕੱਲ ਆਏਗਾ ਪਾਪਾ ਦਾ ਨਿਊ ਆਈਫੋਨ 14 ਪ੍ਰੋ ਗੁੱਡ ਨਾਈਟ ਬਾਏ।